डेफिनेटली कीप ट्रैक ऑफ टाइम. मैनू लगता है सब तो पहला मैं अपने गुरसिख वीर का, सब तो पहला अपने सतगुरु का, गुरसिख वीर ऐसिया रूहां का जिन्हों के मैं दर्शन करने का जो मौका मिले. आई एम जस्ट आई डोंट हैव एनी वर्ड्स. मैं बार बार पंजाबी ते इंग्लिश में चली जाती हूँ क्योंकि मैं इंग्लिश की टीचर हूँ. एंड आई ऑल्सो वॉन्ट इतने कुछ बच्चे जरूर होंगे इतने बैठे हुए सी, शायद उन्होंने टोटल जी गुड़ पंजाबी वो नहीं समझ आती होनी. एंड आई ट्राई गुड़ वाले भी मैं ट्राई करती हूँ साहब की गल कर रहा उन्होंने अपने सिंपल शब्द कह. मैं सिर्फ जो हूं तक सवेर तो सोच रही थी अभी बड़े चावान 6-7 घंटे गड्डी चला के इतने पहुंचे हैं, पर भरपूर जो आनंद सतगुरु ने मैनू दिता कोई बयान नहीं. पर मैं सोच रही सतगुरु तेरी कौम दे विच हीरे योधे ते गुरसिख पैदा करने वाली कुख शायद अज नहीं लगती. असि जे चाहते हैं गुलाब के फूल पैदा हो फिर वो धरती भी होनी चाहिए है जिथे सोने गुलाब खिल सकन, भावे वह धियां हो या पुत्र हो. क्योंकि मेरे सतगुरु जी कदे भी इस जेंडर की कोई महानता नहीं रखते. और वैसे भी ऐसे इफ यू डोंट हैव पावरफुल मदर्स यू कैन नॉट हैव अ पावरफुल नेशन. ते मेरियां भैणां खास करके मैनू माफ करना, मैं सोच रही आकाश जिन्ने मेरे वीर बोले है उन्नियां कोई 2-4 भैणां तो होंदियां, कोई असी 2-4 तो होंदियां कि असी भी कहिंदे असी भी तुहाडे बराबर दा पढ़िया है कुछ लिखिया है कुछ रब दी असी अपनी व्याख्या कर सकते अपने गुरु की गल करके ओदा आसर लेके. वैसे मेरा रब तो मेरा गुरु ही है. वाह वाह बाणी निरंकार है तिस जेवड अगर मैं किथे देखना रब नूं, मैनू नहीं लोड़, मैनू नहीं लोड़ क्योंकि मेरे कोल गुरु ग्रंथ साहिब है, मेरे कोल दशमेश पिता है, मेरे कोल 4 साहिबजादे ने, मेरे कोल लखां ही अज भी सिर धड़ दी बाजी लाउण वाले शहीद ने. जे मैनू उत्थों ही रब नहीं दिसिया तां मैनू कित्थों लभण दी लोड़ है, कितें नहीं दिसणा. एनीवेज ते मैं सिर्फ अपनियां भैणां नूं ते वीरां नूं कहना सी अपने घरां विच असीं बेशक मन्नीए या ना पर अज भी घरां दे विच ओहियो विप्रवादी विचारधारा चलदी है. मुंडा जम्मिया ते ढोल वज रहे ने ते धी जम्मी, वैसे उसनूं कुड़ी कहा. प्लीज अपनियां धीआं नूं कदी कुड़ी ना कहना. तुसीं पुछोगे क्यों, कुड़ी कूड़े दे ढेर तों आई है, कूड़े का ढेर मनिया जाता है औरत नूं अज भी पंजाब दी नहीं हिंदुस्तान दे बहुतात एरिया दे विच. इत्थे भी कैनेडा अमरीका दी खबरां सुन लो किड्डे सोग मनांदे ने, उहनां नूं धीआं नूं टुकड़े टुकड़े करके अपनियां कुखां विच कटवांदे ने. क्यों, उस मां ने भी सारी उम्र गालां ही देखियां होंदियां ने, मार ही देखी होंदी, कहिंदी चंगा इह जम्मे ही ना पहिलां ही मर जाए, इहनूं घट्टो घट्ट मार ते नहीं पएगी. एनीवेज आई डोंट वांट टू गो देयर. मैं अपनी खुशी नूं इत्थे बिल्कुल बर्बाद नहीं करना चाहती. बट आई थिंक आई जस्ट फिनिश लाइक 3 मिनट्स, आई हैव 2 मोर. वो मैं यही कहूंगी कि सानू जो आज स्नेहा मिलिया वो मेहरबानी करके महाराज का जकारा जो मेरी कौम नू बख्शिया है ना वो सानू दे के एक तस्दीक करियो कि एवें उन्हें गल्लां करके असी इन्नियां सुन के करिए कुछ भी ना जाके साडा प्लान ऑफ एक्शन अज घर जाके की होएगा. यू हैव टू स्टिक विद योर फैमिली अलोंग विद योर वाइफ अलोंग विद योर चाइल्ड and say what will I do tomorrow to keep sikhi alive. Oh, paise na le aayegi hun main hone hi gal kar rahi sa apne husband na te apne veer ji na is Chicago to aaye utthe pradhan rahe ne kafi time Harkeer Singh ji te mere husband Karamjeet Singh ke ethe sari gal jo chaldi hai sade gharan ch ajj aam taur te oh mera beta engineer banna chahida doctor banna chahida oh koi technical engineer banna chahida for what, what is our aim, ਹੋਰ ਡਾਲਰ ਹੋਰ ਪੈਸੇ ਹੋਰ ਕੌਣ ਅੱਜ ਕਹੇਗਾ ਜੇ ਸਾਡੇ ਕੋਲ ਸਰਦਾਰ ਪਾਲ ਸਿੰਘ ਪੁਰੇਵਾਲ ਨਹੀਂ ਹੁੰਦੇ ਅਸੀਂ ਕਿਸ ਚੀਜ਼ ਤੇ ਅੱਜ ਬਹਿਸ ਕਰਦੇ ਹੁੰਦੇ, ਅਸੀਂ ਕਿਸ ਚੀਜ਼ ਨੂੰ ਕਹਿੰਦੇ ਨਹੀਂ ਆ ਸਾਡੀ ਆ ਆਹ ਸਾਡੀ ਇੱਕ ਹੋਂਦ ਦੀ ਨਿਸ਼ਾਨੀ, ਅਸੀਂ ਇਹਨੂੰ ਮਰਨ ਨਹੀਂ ਦੇਣਾ, ਅਸੀਂ ਨਹੀਂ ਮਰਨ ਦੇਵਾਂਗੇ ਜਦ ਤੱਕ ਮੇਰਾ ਸਾਹ ਹੈ ਅਸੀਂ ਤੁਹਾਡੇ ਦੱਸੇ ਹੋਏ ਮਾਰਗ ਤੇ. ਕਿਉਂਕਿ ਤੁਸੀਂ ਉਹਨੂੰ ਟੈਕਨੀਕਲੀ ਸਾਇੰਟੀਫਿਕਲੀ ਪੜ੍ਹ ਕੇ ਸਾਨੂੰ ਦੱਸਿਆ ਕਿੱਦਣ ਮੇਰੇ ਸਤਿਗੁਰ ਦਾ ਕਿਹੜਾ ਦਿਨ, ਅਸੀਂ ਉਦਾਂ ਹੀ ਮਨਾਉਣਾ. कल करे ओथे मुंह खोल के, मुंह तां खुलांगे ते पता होएगा, मुंह ते कित्थों खुलांगे, इत्थे नहीं कोई किते भी नहीं कोई गल सुनदा, दलील नाल गल है. दलील कित्थों आनी है, गुरु दी अकट दलील तो उत्ते कोई भी दलील नहीं है. साडे कोल गुरबाणी दा आधार,
ਗੁਰਸਿੱਖੀ ਦਾ ਆਧਾਰ ਔਰ ਇੱਕ ਗੱਲ ਅਰਜ਼ ਹੋਰ ਮੈਂ ਕਰਦਾ ਟਾਈਮ ਤੇ ਹੈ ਨਹੀਂ ਮੈਂ ਜਾਣਾ ਸੀ ਪਰ ਮੈਂ ਵੇਟ ਕਰਦੀ ਸਾਂ ਘੱਟੋ ਘੱਟ ਕੋਈ ਬੀਬੀ ਆ ਮੇਰੇ ਬੁੱਧ ਦਸ਼ਮੇਸ਼ ਪਿਤਾ ਦੀ ਕਿਸੇ ਧੀ ਦੀ ਆਵਾਜ਼ ਵੀ ਸੁਣ ਲੈਂਦੇ ਮੇਰੇ ਲਈ ਮਾਣ ਨਾ ਕਰਿਓ ਸਾਨੂੰ ਵੀ ਬਹੁਤ ਕੁਛ ਪਤਾ ਅਸੀਂ ਵੀ ਬੜਾ ਮਾਣ ਕਰਦੇ ਹਾਂ ਅਸੀਂ ਵੀ ਹਮੇਸ਼ਾ ਹੀ ਇਸ ਕੌਮ ਦੀ ਨੀਂਹ ਦੇ ਵਿੱਚ ਆਪਣੀ ਰੱਤ ਪਾਈ ਹੈ ਕੀ ਹੋਇਆ ਅੱਜ ਥੋੜੀਆਂ ਨੇ ਤਾਂ ਔਰ ਬੀਬੀਓ ਭੈਣੋ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਮੇਰੀ ਜੋਦੜੀ ਦੇ ਆਪਣੇ ਕਦਮਾਂ ਚ ਜੇ ਆ ਰੂਪ ਨੇ ਨਾ ਅਖਤਿਆਰ ਕੀਤਾ ਰੇਪ ਹੁਣ ਨਹੀਂ ਹਟਣਗੇ I'm so proud to say ਆ ਰੂਪ ਕਿਉਂ ਬਖਸ਼ਿਆ ਬੰਦੇ ਨੂੰ ਤੇ ਬੀਬੀ ਨੂੰ ਕਿਉਂਕਿ ਕਾਮ ਨੂੰ ਜ਼ਾਬਤੇ ਚ ਰੱਖਦਾ ਹੈ ਕਾਮ ਨੂੰ ਜ਼ਾਬਤੇ ਚ ਰੱਖਣਾ ਸਭ ਤੋਂ ਪਹਿਲੀ ਲੋੜ ਹੈ ਦੁਨੀਆਂ ਦੇ ਅੰਦਰ ਜ਼ੁਰਮ ਨੂੰ ਖਤਮ ਕਰਨ ਦੀ ਔਰ ਦਿਮਾਗ ਨੂੰ ਖਰਾਬ ਕਰਨ ਤੋਂ ਰੋਕਣ ਦੀ ਲੋੜ ਹੈ ਕਾਮ ਕ੍ਰੋਧ ਤੇ ਲੋਭ ਜ਼ਾਬਤੇ ਚ ਰਹੇਗਾ ਜੇ ਅਸੀਂ ਆਪਣੇ ਸਰੀਰਾਂ ਦੀ ਨੁਮਾਇਸ਼ ਕਰਨੇ ਕਾਲਿਆਂ ਗੁਰਿਆਂ ਨੂੰ ਪੜਾਣੀਆਂ ਮਾਫ਼ ਕਰਨਾ ਹਿਸਪੈਨਿਕ ਤੇ ਕਾਲੇ ਨੇ ਮੇਰੇ ਸਟੂਡੈਂਟ ਉਹਨਾਂ ਦੇ ਘਰ ਨਹੀਂ ਹੈਗੇ ਨਾ ਮਾਂ ਪਿਓ ਹੈਗੇ ਨੇ I know I'm taking but this is very important ਘਰ ਨਹੀਂ ਹੈਗੇ ਮਾਂ ਪਿਓ ਨਹੀਂ ਹੈਗੇ ਘਰੇ ਡਰੱਗ ਚੱਲ ਰਹੀਆਂ ਨੇ ਕੀ ਹੋ ਰਿਹਾ ਕਿੱਥੇ ਜਾ ਰਹੇ ਨੇ ਉਹ ਮੈਂ ਉਹਨਾਂ ਨੂੰ ਕਹਿੰਦੀ ਬੱਚੇ ਆਪਣੇ ਬਟਨ ਬੰਦ ਕਰਕੇ ਰੱਖੋ ਫਿਰ ਉਹ ਮੈਨੂੰ ਪੁੱਛਦੀਆਂ ਨੇ ਕੁੜੀਆਂ ਛੁੱਟ ਚੁੱਕੀਆਂ ਨੇ 8 ਸਾਲ ਦੀਆਂ 8ਵੀਂ ਚ ਨੇ 9ਵੀਂ ਚ ਨੇ 10ਵੀਂ ਚ ਨੇ ਮੈਂ 7ਵੀਂ ਤੋਂ 12ਵੀਂ ਤੱਕ ਬੱਚਿਆਂ ਨੂੰ ਪੜ੍ਹਾਉਂਦੀ ਹਾਂ ਪੁੱਛਦੇ ਨੇ ਮੈਂ ਕਿਹਾ ਤੁਹਾਡੇ ਕੋਲ ਹੀਰੇ ਮੋਤੀ ਚਾਂਦੀ ਹੋਵੇ ਸੋਨਾ ਹੋਵੇ ਡਾਲਰ ਹੋਣ ਉਹ ਹੱਥਾਂ ਤੇ ਲਈ ਫਿਰਦੇ ਜੇ ਸਾਰੀ ਦੁਨੀਆਂ ਵੇਖੇ ਮੇਰੇ ਹੱਥੇ 5 ਹੀ ਲਟਕੇ ਹੋਏ ਨੇ ਨਹੀਂ ਨਾ ਸਰੀਰ ਤੋਂ ਵੱਡੀ ਦੌਲਤ ਕੋਈ ਵੀ ਨਹੀਂ ਹੈ ਸਰੀਰ ਤੋਂ ਸੋਹਣੀ ਚੀਜ਼ ਕੋਈ ਵੀ ਨਹੀਂ ਹੈ ਭਾਵੇਂ ਉਹ ਬੰਦਾ ਤੇ ਭਾਵੇਂ ਜਨਾਨੀ ਇਹਨੂੰ ਢੱਕ ਕੇ ਰੱਖਣਾ ਹੀ ਇਹਦਾ ਅਸਲੀ ਸ਼ਿੰਗਾਰ ਹੈ ਦਸਤਾਰ ਮੇਰੀ ਨਿਸ਼ਾਨੀ ਹੈ ਮੈਂ ਚੱਲਦਾ ਫਿਰਦਾ ਗੁਰਦੁਆਰਾ ਹਾਂ ਮੈਂ ਕਿਉਂ ਦੱਸਾਂ ਜਾ ਕੇ ਵੀ ਜਾ ਕੇ ਗੁਰਦੁਆਰੇ ਵੇਖੂ ਸਿੱਖ ਕਿਹੋ ਜਿਹੇ ਹੁੰਦੇ ਨੇ ਨੋ ਆਏ ਮੈਂ ਚੱਲਦਾ ਫਿਰਦਾ ਗੁਰਦੁਆਰਾ ਮੈਂ ਹਾਂ ਚੱਲਦਾ ਫਿਰਦਾ ਸਿੱਖ ਮੈਂ ਹਾਂ ਚੱਲਦਾ ਫਿਰਦਾ ਆਪਣੇ ਗੁਰੂ ਦਾ ਬੱਚਾ ਇਹ ਮੇਰੀ ਦਸਤਾਰ ਨਿਸ਼ਾਨੀ ਹੈ ਮੇਰੇ ਵੀਰ ਭੈਣ ਕਾਲੇ ਗੋਰੇ ਨੀਲੇ ਪੀਲੇ ਫਿਲਪੀਨੋ ਕੋਈ ਮਰਜ਼ੀ ਹੋਵੇ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਨਾ ਜੋ ਮੈਂ ਪੂਰੀ ਕਰ ਸਕਦਾ ਉਹ ਕੱਪੜੇ ਦੀ ਹੋਵੇ ਉਹ ਰੋਟੀ ਦੀ ਹੋਵੇ ਉਹ ਪੜ੍ਹਾਈ ਦੀ ਹੋਵੇ ਨੌਲੇਜ ਦੀ ਹੋਵੇ ਘਰ ਦੀ ਹੋਵੇ ਮੈਂ ਪੂਰੀ ਕਰੂੰ ਇਹ ਨਿਸ਼ਾਨ ਸਾਹਿਬ ਹੈ ਇਸ ਸਾਜੇ ਹੋਏ ਹਰਿਮੰਦਰ ਦੇ ਉੱਤੇ ਹੁਣ ਤਾਂ ਇਹਦੇ ਤੇ ਸਾਰੀ ਧਾਇ ਸੁਣ ਲਿਆ ਨਾ ਤੁਸੀਂ ਸਵੇਰ ਤੋਂ ਸੁਣ ਰਹੇ ਹੋ ਮੈਨੂੰ ਕੋਈ ਉਹਦੀ ਦੁਹਰਾਉਣ ਦੀ ਲੋੜ ਨਹੀਂ ਪਰ ਮੈਂ ਦੂਜਾ ਆਪ ਜੀ ਨੂੰ ਕਹਿਣਾ ਜਿਨ੍ਹਾਂ ਦੇ ਸਿਰਾਂ ਤੇ ਅੱਜ ਤੱਕ ਦਸਤਾਰਾਂ ਨਹੀਂ ਨੇ ਅੱਜ ਬੰਨ ਲਿਓ ਤਿਆਰੀ ਕਰ ਲਿਓ ਜਾ ਕੇ ਕਹਿ ਦੋ ਹੁਣ ਬੋਲੇ ਜਿਨ੍ਹਾਂ ਨੇ ਪੰਜਾਬੀ ਨਹੀਂ ਪੜ੍ਹੀ ਅੱਜ ਤੱਕ ਕਹਿ ਗਏ ਨੇ ਸਰਦਾਰ ਸਾਹਿਬ ਸਾਡੇ ਪ੍ਰੋਫੈਸਰ ਸਾਹਿਬ ਮਤ ਭੁੱਲਿਓ ਜਿਨ੍ਹਾਂ ਨੂੰ ਮਾਰ ਦੇਣਾ ਹੋਵੇ ਉਹਨਾਂ ਦੀ ਬੋਲੀ ਮਤ ਮੈਂ ਹੁਣੇ ਪੜ੍ਹਾ ਕੇ ਆਈ ਆਪਣੇ ਬੱਚੇ ਨੂੰ ਇਹਨਾਂ ਸਾਜ਼ੀ ਐਂਡ ਐਜ਼ਟੈਕ ਇਫ ਯੂ ਡੂ ਨਾਟ ਨੋ ਹਿਸਟਰੀ ਦੇ ਕੋਈ ਬੰਦੇ ਬੈਠੇ ਹੋਣਗੇ ਜਿੰਨੀਆਂ ਇੱਥੇ ਨੇਟਿਵ ਅਮਰੀਕਨ ਨੇਸ਼ਨਸ ਕੌਮਾਂ ਸੀਗੀਆਂ ਟ੍ਰਾਈਬਸ ਅੱਜ ਕਿਤੇ ਵੀ ਨਹੀਂ ਨੇ ਯੂ ਨੋ ਵਾਈ ਦੇ ਨੈਵਰ ਹੈਡ ਅ ਰਿਟਨ ਲੈਂਗੁਏਜ ਦੇ ਨੈਵਰ ਹੈਡ ਅ ਰਿਟਨ ਲੈਂਗੁਏਜ ਆ ਸਾਰਾ ਮੈਕਸੀਕੋ ਮੈਨਹੈਟਨ ਇੱਕ ਡਾਲਰ ਚ ਵੇਖਿਆ ਸੀ ਪੜ੍ਹ ਲਿਓ ਹਿਸਟਰੀ ਇੱਥੋਂ ਦੀ ਕੀ ਉਹ ਕਿਤੇ ਨਜ਼ਰ ਸਾਨੂੰ ਆਉਂਦੇ ਹੁਣ ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਤੱਕ ਨਹੀਂ ਹੈ ਦੇ ਆਰ ਇਨ ਰਿਜ਼ਰਵੇਸ਼ਨ ਜਿੰਨਾ ਜਿਹੜੇ ਆਪਣੀ ਮਾਂ ਬੋਲੀ ਨੂੰ ਆਪਣੀ ਮਾਂ ਨੂੰ ਆਪਣੇ ਬਾਪ ਨੂੰ ਤੇ ਸਭ ਤੋਂ ਵੱਡੇ ਆਪਣੇ ਗੁਰੂ ਨੂੰ ਗੁਰੂ ਦੀ ਨਿਸ਼ਾਨੀ ਕੀ ਹੈ ਪਵਨ ਗੁਰੂ ਪਵਨ ਗੁਰੂ ਹਜ਼ਾਰਾਂ ਵਾਰੀ ਪੜ੍ਹਦੇ ਆ ਮਤਲਬ ਕਿੱਥੇ ਹੋਇਆ ਜਿੱਦਾਂ ਹਵਾ ਦੇ ਬਿਨਾਂ ਮੇਰਾ ਸਰੀਰ ਮਰ ਜੂਗਾ ਇੱਕ ਮਿੰਟ ਦੇ ਅੰਦਰ ਜੀ ਨਹੀਂ ਸਕਦਾ 30 ਸੈਕਿੰਡ ਉੱਤੇ ਮੇਰੀ ਆਤਮਾ ਮੇਰਾ ਮਨ ਮੇਰਾ ਵਿਚਾਰ ਮੇਰਾ ਕਿਰਦਾਰ ਖਤਮ ਮੇਰੇ ਗੁਰੂ ਦੇ ਵਿਚਾਰਾਂ ਤੋਂ ਬਗੈਰ ਮੈਂ ਨਹੀਂ ਜੀ ਸਕਦਾ ਆਪਣੇ ਮੈਨੂੰ ਜੀਣ ਦਾ ਢੰਗ ਹੀ ਨਹੀਂ ਆਏਗਾ ਆਪਣੇ ਗੁਰੂ ਦੀ ਵਿਚਾਰਧਾਰਾ ਤੋਂ ਬਗੈਰ ਟ੍ਰਾਂਸਲੇਸ਼ਨ ਭੁੱਲ ਕੇ ਨਾ ਪੜਿਓ ਆ ਬੜੀ ਇੱਕ ਸੰਸਥਾ ਚੱਲ ਰਹੀ ਮੈਂ ਨਾ ਹੀ ਲਵਾਂ ਚੱਕਰ ਤੇ ਮੇਰੇ ਵੀ ਘਰ ਦੇਣ ਵੀ ਆ ਗਿਆ ਬੀਬੀ ਤੈਨੂੰ ਵੀ ਅੰਦਰ ਵੜਦੇ ਆ ਸੀ ਓਕੇ ਦੈਟ ਵਿਲ ਹੈਪਨ ਉਹ ਸਿੱਖਾਂ ਦੇ ਲਈ ਹਮੇਸ਼ਾ ਬੋਲੀ ਤੇ ਤਵੀਆਂ ਤਿਆਰ ਨੇ ਅੱਜ ਵੀ ਤਿਆਰ ਨੇ ਪਹਿਲਾਂ ਵੀ ਤਿਆਰ ਸੀ ਉਸ ਸੰਸਥਾ ਕਹਿੰਦੀ ਜੀ ਐਡੀ ਅਕਾਲ ਯੂਨੀਵਰਸਿਟੀ ਬਣਾ ਰਹੇ ਆ ਉਹਦੇ ਲਈ ਸਿੰਘੋ ਪੈਸੇ ਦੋ ਸਿੰਘ ਜਿਹੜੇ ਮਾਂ ਡਾਲਰ ਲੱਖਾਂ ਲੱਖਾਂ ਇੱਕ ਦਿਨ ਚ ਇਕੱਠੇ ਕਰ ਉਹ ਕਿਹੜੀ ਟ੍ਰਾਂਸਲੇਸ਼ਨ ਸਾਨੂੰ ਨਹੀਂ ਟ੍ਰਾਂਸਲੇਸ਼ਨ ਚਾਹੀਦੀ ਨੋ ਵੇ ਵੀ ਨੀਡ ਅ ਟ੍ਰਾਂਸਲੇਸ਼ਨ ਵੀ ਜੇ ਤੁਸੀਂ ਇੱਥੇ 4 ਬੋਲੀਆਂ ਸਿੱਖਣੀਆਂ ਤੁਸੀਂ ਵੱਧ ਕਿਉਂ ਨਹੀਂ ਤੁਸੀਂ ਪੰਜਾਬੀ ਕਿਉਂ ਨਹੀਂ ਸਿੱਖੀ ਜੇ ਤੁਹਾਡੇ ਬੱਚਿਆਂ ਨੂੰ ਨਹੀਂ ਪੰਜਾਬੀ ਹੋਈ ਤੁਹਾਡਾ ਕਸੂਰ ਹੈ ਜੇ ਤੁਹਾਡੇ ਬੱਚਿਆਂ ਦੇ ਉੱਤੇ ਦਸਤਾਰ ਸਿਰਾਂ ਤੇ ਨਹੀਂ ਸਾਡਾ ਕਸੂਰ ਹੈ ਜੇ ਸਾਡੇ ਬੱਚਿਆਂ ਨੂੰ ਸਿੱਖੀ ਦਾ ਨਹੀਂ ਪਤਾ ਸਾਡਾ ਕਸੂਰ ਹੈ ਹੁਣੇ ਕਹਿ ਕੇ ਗਏ ਨੇ ਬੱਚੇ ਨਹੀਂ ਵਿਗੜੇ ਬੁੱਢੇ ਵਿਗੜੇ ਹੋਏ ਨੇ ਬੁੱਢੇ ਵਿਗੜੇ ਹੋਏ ਨੇ ਤੇ ਬੁੱਢੀਆਂ ਵਿਗੜੀਆਂ ਹੋਈਆਂ ਨੇ ਓਏ 50-50 ਸਾਲਾਂ ਦੀਆਂ ਕਹਿ ਰਹੀਆਂ ਨੇ 16 ਸਾਲ ਦੀ ਕੁੜੀਆਂ ਵਾਟਸ ਰੋਂਗ ਵਿਦ ਅਸ ਵਾਈ ਵੀ ਨੀਡ ਟੂ ਅਸੀਂ ਇਹੋ ਜਿਹਾ ਸ਼ਿੰਗਾਰ ਕਿਉਂ ਕਰ ਦਿਆ ਵਾ ਕਿ ਸਾਰਾ ਜ਼ਮਾਨਾ ਐਕਸਾਈਟ ਹੋ ਜਾਏ ਫਰ ਵਾਟ
That means I am sick. जिन्नी देर बंदा ये नहीं मानता मेरे अंदर रोग है ठीक हो ही नहीं सकता. सो सतगुरु दे कोल बहुत बड़ा खजाना है सानू ठीक करन दा. साडे आचार व्यवहार साडे रफ्तार गुफ्तार नू अणखी बनाउण दा सच्ची सुची बनाउण दा प्यारी बनाउण दा नुस्खा मेरे गुरु ग्रंथ साहब तों उत्ते कोई नहीं गा. वीर जी हुण खलोते ने पर फिर सही हाजिर हाँ हमेशा अपनी कौम दे लई. मेरे स्कूल दे हर एक बच्चे नू पता है मैं कौन हां. दे ओह माय मैम शी डज नॉट बिलीव इन दिस. She does not worship cows. I said, I eat cows. I don't worship them. एक और गल आ बड़े मेरे गले में पै गया कि मैनू माफ करना है बड़ा विषय बनाया कि जी तुसी ना बड़े बड़े विषय हो तो गल ना करया करो. मीर तो लड़ रहे हो सी व्हाट्स रॉन्ग विद अस हद्दू की मीर तो लड़ रहे हो हद्दू की. मैं क्या तुहाडे बच्चे मर गए मावां मर गया साडे तख्त कह गए आपां नू मीर दी पई है. ओ खाना खा लो मरो नहीं खाना ना खाओ. Forget it. Do something great. ते हर रोज मेरी बीबीओ ते भैनो एक तीजा वादा जे हर रोज सवेरे उठ के सतगुरु दे जे सतगुरु घर च हैगे ने ते बहुत भागवान तां ही की करना सवेरे उठ के जाए सतगुरु जी मैं अज दा शब्द तुहाडा फरमान पढ़ लिया मैनू इहदे ते चलण दी समर्था बख्श. पहले तो मैनू पढ़न दी जाच मन्नण चार पांच तरीकियां नाल सिखी जा सकदी तां चल नहीं सकदी. पढ़ना ते सुनना पहली पौड़ी दस लगे किंडरगार्टन पढ़ना ते सुनना असि ते सारे किंडरगार्टन च बैठा होए लाइक 90% हुण ये रेंट दी गल नहीं सुनना दे रेंट दे पाठ करोने हैं बिना डी मंदे है. पढ़ना सुनना उस तो बाद मनना उस तो बाद ते होना पढ़ लो जपजी साहब दीआं पौड़ियां मैं तुहानूं विस्तार से नहीं जावां. फिर कमाउणा जदों कमाया ना ਉਦੋਂ ਸਾਰਾ ਕ੍ਰਿਸ਼ਮਾ ਹੋਣਾ. ਇੱਕ ਗੱਲ ਆਪਣੇ ਵੀਰਾਂ ਤੋਂ ਭੈਣਾਂ ਨੂੰ ਹੋਰ ਸਾਡਾ ਜਲਵਾ ਨਹੀਂ ਵੇਖਿਆ ਜਾਂਦਾ ਇਹਨਾਂ ਵੈਰੀਆਂ ਤੋਂ. ਸਾਡਾ ਜਲਵਾ ਨਹੀਂ ਵੇਖਿਆ ਜਾਂਦਾ ਸਾਡੀ ਖੂਬਸੂਰਤੀ. ਮੈਂ ਸ਼ਕਲਾਂ ਦੀ ਗੱਲ ਨਹੀਂ ਕਰ ਰਹੀ ਕਿਰਦਾਰ ਦੀ ਖੂਬਸੂਰਤੀ ਵਿਚਾਰਾਂ ਦੀ ਖੂਬਸੂਰਤੀ ਚਾਲ ਦੀ ਖੂਬਸੂਰਤੀ ਢਾਲ ਦੀ ਖੂਬਸੂਰਤੀ. ਇਹ ਚੁਗਦੀ ਹੈ ਪਾਪੀ ਨੂੰ ਇਹ ਚੁਗਦੀ ਹੈ ਕਾਮੀ ਨੂੰ ਇਹ ਚੁਗਦੀ ਹੈ ਕ੍ਰੋਧੀ ਨੂੰ ਇਹ ਚੁਗਦੀ ਹੈ ਲੋਭੀ ਤੇ ਅਹੰਕਾਰੀ ਨੂੰ. ਉਹ ਕਹਿੰਦਾ ਇਹਨੂੰ ਭੰਨ ਪਹਿਲਾਂ. ਇਸ ਕਰਕੇ ਜੇ ਰਲਜੋ ਨਾ ਤੁਸੀਂ ਭੇਡਾਂ ਚ ਰਲਦਾ ਹੋ ਜਾਓ ਕੋਈ ਕੁਛ ਨਹੀਂ ਕਹਿੰਦਾ. ਓ ਯੂ ਫਾਈਨ ਜੀ ਅਸੀਂ ਵੀ ਹਮ ਵੀ ਤੋ ਮਾਨ ਰਹੇ ਹਾਂ ਹਮ ਕਹਾਂ ਮਨਾ ਕਰ ਰਹੇ ਹਾਂ ਹਮ ਤੋ ਮਾਨ. ਉਹ ਕਹਿੰਦੇ ਨਹੀਂ ਹਮੇ ਇਹ ਸਭ ਨਹੀਂ ਮੰਨਦੇ. ਕਹਿੰਦੇ ਫਿਰ ਤੁਹਾਡੇ ਤਰ੍ਹਾਂ ਗਾਟਾ ਹੋਣੇ ਬੰਦ ਦੇਣਾ. ਸਾੜੀ ਨਹੀਂ ਪਾਈ ਤੂੰ ਕਦੀ ਜਨਾਨੀ ਹੈ ਤੂੰ ਆ ਨਹੀਂ ਲਾਇਆ ਤੂੰ ਕਦੀ ਫੋਰਗੇਟ ਇਟ. ਐਨੀਵੇਸ ਆਈ ਕੈਨ ਗੋ ਔਨ ਐਂਡ ਔਨ ਪਰ ਜਿਹੜੇ ਮੈਂ ਤੁਹਾਡੇ ਕੋਲੋਂ ਤੁਸੀਂ ਮਹਾਰਾਜ ਦਾ ਜਕਾਰਾ ਛੱਡ ਕੇ ਵਾਅਦੇ ਲੈ ਹਰ ਰੋਜ਼ ਸਿੱਖੀ ਦੇ ਗੁਣਾਂ ਤੇ ਪਹਿਰਾ ਦੇਣਾ ਮੇਰਾ ਕੰਮ ਹੈ. ਮੇਰਾ ਆਪਣਾ ਰੂਪ ਸਿੱਖੀ ਤੇ ਚੱਲੇ ਉਹ ਮੇਰਾ ਕੰਮ ਹੈ. ਸਿੱਖੀ ਤੇ ਕੋਈ ਮੈਨੂੰ ਸਵਾਲ ਪੁੱਛੇ ਮੈਨੂੰ ਹਮੇਸ਼ਾ ਆਉਣਾ ਚਾਹੀਦਾ ਹੈ. ਭੈਣੋ ਆਪਾਂ ਬਹੁਤ ਪਿੱਛੇ ਹਾਂ ਆਪਾਂ ਅੱਗੇ ਲੰਘੀਏ. ਜਦੋਂ ਭੈਣਾਂ ਨੇ ਸਾਰਾ ਕੁਝ ਸਿੱਖ ਲਿਆ ਨਾ ਇਹਨਾਂ ਨੂੰ ਕਾਨਫਰੰਸਾਂ ਦੀ ਲੋੜ ਨਹੀਂ ਰਹਿਣੀ. ਘਰੇ ਲੱਗ ਜੂਗੀ ਕਾਨਫਰੰਸ ਘਰੇ ਆਇਆ ਕਰਨਗੇ. ਜਿਵੇਂ ਕਬੀਰ ਜੀ ਦੇ ਘਰ ਪੂਰੀ ਮੰਡਲੀ ਜਾਂਦੀ ਸੀ ਤੇ ਮਾਂ ਤੇ ਉਹ ਕਹਿੰਦੇ ਸੀ ਆਪੇ ਇਹਨਾਂ ਤੋਂ ਸਾਰਾ ਕੁਝ ਖਵਾ ਦਿੰਦਾ ਸਾਨੂੰ ਰੁੱਖੇ ਦਾਣੇ ਖਵਾਉਣਾ ਤੈਨੂੰ ਕੀ ਹੋ ਗਿਆ. ਘਰ ਲੱਗ ਜਾਣਗੀਆਂ ਕਾਨਫਰੰਸਾਂ ਘਰ ਲੱਗ ਜਾਣਗੇ ਇਹੋ ਜਿਹੇ ਦੀਵਾਨ ਜਿੱਥੇ ਸਿੱਖੀ ਦੀ ਚੜ੍ਹਦੀ ਕਲਾ ਦੀਆਂ ਗੱਲਾਂ ਹੋਣਗੀਆਂ ਰਾਜ ਦੀਆਂ ਗੱਲਾਂ ਹੋਣਗੀਆਂ ਤਾਕਤ ਦੀਆਂ ਸੱਤਾ ਦੀਆਂ ਗੱਲਾਂ ਹੋਣਗੀਆਂ. ਰਾਜ ਦੀ ਗੱਲ ਕਦੀ ਭੁੱਲਿਓ ਨਾ. ਅਸੀਂ ਰਾਜ ਦੇ ਵਾਰਿਸ ਸੀ ਕਿਉਂ ਇਹਦੇ 200 ਸਾਲ ਪਹਿਲਾਂ ਲੈ ਲਿਆ ਉਹਨਾਂ ਨੇ ਸਾਡੇ ਨਾਲ ਧੋਖੇ ਕਰਕੇ. ਪਰ ਹਮੇਸ਼ਾ ਹੀ ਧੋਖੇ ਖਾਂਦੇ ਰਹੀਏ ਕਿ ਅਸੀਂ ਕੌਣ ਹੋਏ. ਸਾਡਾ ਗੁਰੂ ਤੇ ਕਦੀ ਧੋਖੇ ਨਹੀਂ ਖਾਂਦਾ ਸੀ. ਇਸ ਕਰਕੇ ਅਸੀਂ ਧੋਖੇ ਨਹੀਂ ਖਾਣੇ. ਅਸੀਂ ਆਪਣੇ ਰਾਜ ਤੇ ਆਪਣੇ ਗੁਰੂ ਤੇ ਆਪਣੀ ਬੋਲੀ ਤੇ ਆਪਣੀ ਨੁਹਾਰ ਤੇ ਆਪਣੇ ਗੁਣਾਂ ਤੇ ਪਹਿਰਾ ਦੇ ਕੇ ਇੱਕ ਉੱਚੀ ਸੁੱਚੀ ਸ਼ਾਨ ਭਰੀ ਜ਼ਿੰਦਗੀ ਜੀਣੀ ਹੈ. ਮਾਫ ਕਰਨਾ ਵੀ ਕੈਨ ਗੋ ਔਨ ਐਂਡ ਔਨ. ਪਰ ਸਾਡੇ ਅਗਲੀ ਵਾਰ ਤੱਕ ਜਦੋਂ ਅਸੀਂ ਮਿਲੀਏ ਆਈ ਵਿਸ਼ ਆਈ ਕੁਡ ਗੋ ਦੇਅਰ ਵੇਅਰ ਐਵਰ ਵੀ ਅਸੈਂਬਲ ਤੇ ਅਸੀਂ ਵੀ ਇਹਨੂੰ ਦੱਸੀਏ ਮੈਂ ਇੰਨੇ ਕੰਮ ਸਿੱਖੀ ਦੇ ਕੀਤੇ. ਮੈਂ ਇੱਕ ਦਿਨ ਵੀ ਸਿੱਖੀ ਤੇ ਪਹਿਰਾ ਦਿੱਤੇ ਬਿਨਾਂ ਨਹੀਂ ਗੁਜ਼ਾਰਿਆ. ਮੈਂ ਇੱਕ ਸਾਹ ਵੀ ਸਿੱਖੀ ਤੋਂ ਪਹਿਰਾ ਦਿੱਤੇ ਬਿਨਾਂ ਨਹੀਂ ਗੁਜ਼ਾਰਿਆ. ਮੇਰਾ ਦਿਮਾਗ ਹਮੇਸ਼ਾ ਸੋਚਦਾ ਹੈ ਸਤਿਗੁਰ ਜੀ ਤੂੰ ਐਸੇ ਸਬਬ ਬਣਾ ਕਿ ਮੈਂ ਤੇਰੀ ਸੇਵਾ ਦੇ ਵਿੱਚ ਲੱਗਾ ਰਵਾਂ. ਸਭ ਪੈਸੇ ਵੀ ਸਤਿਗੁਰ ਦੀ ਸੇਵਾ ਹੋਰ ਕੁਝ ਨਹੀਂ. ਉਹ ਅਸੀਂ ਰਾਜੇ ਮਹਾਰਾਜੇ ਦੀ ਸੇਵਾ ਕਰਕੇ ਸਤਿਗੁਰ ਨੂੰ ਮੰਗਦੇ ਹਾਂ. ਹੰਪੀ ਤੱਕ ਭਿਖਾਰੀ ਤੇਰੇ ਤੂੰ ਨਿੱਚ ਪਤਾ ਹੈ ਡਾਲ ਉਹਦੀ ਸੇਵਾ ਅਸੀਂ ਕਰ ਸਕਦੇ ਹਾਂ. ਗਰਮਾਲੇ ਦੇ ਗਏ ਡਾਲੇ ਦੇ ਗਏ ਨਾ. ਉਹਦੀ ਸੇਵਾ ਇੱਕ ਹੈ ਹੁਕਮ ਮੰਨਣਾ ਬਸ. ਜੇ ਪਿਓ ਦਾ ਹੁਕਮ ਨਹੀਂ ਨਾ ਮੰਨਿਆ
ਤੇ ਮਾਂ ਦਾ ਹੁਕਮ ਨਹੀਂ ਨਾ ਮੰਨਿਆ, ਰੋਜ਼ ਉਹਨੂੰ ਜਾ ਕੇ ਸੋਨੇ ਦੇ ਪਿੰਜਰਿਆਂ 'ਚ ਘਰਾਂ 'ਚ ਰੱਖ ਦਿਓ, ਤੁਹਾਨੂੰ ਗਾਲਾਂ ਹੀ ਮਿਲਣਗੀਆਂ, ਦਿਲੋਂ ਅਸੀਸ ਤਾਂ ਨਹੀਂ ਮਿਲ ਸਕਦਾ। ਸੋ ਅੱਜ ਕਲਗੀਆਂ ਵਾਲਾ ਕਹਿੰਦਾ ਸੀ, ਓਏ ਮੈਂ ਚਾਰ ਦੇ ਕੇ ਮੈਂ ਇਹਨਾਂ ਤੋਂ ਅਜੀਬ ਜੁਝਾਰ ਵੇਖ ਲੂੰ, ਕਿੱਥੇ ਨੇ ਉਹਦੇ ਅਜੀਬ ਜੁਝਾਰ, ਦਿਖਾਓ ਨਾ। ਅੱਜ ਤਾਂ ਕੁਛ ਨਜ਼ਰ ਆਏਗੀ, ਪਰ ਨਜ਼ਰ ਵੱਧ ਤੋਂ ਵੱਧ ਆਉਣੇ ਚਾਹੀਦੇ ਆ। ਸਾਡੇ ਤੇ ਹਮਲੇ ਰਹਿਣਗੇ, ਹਮੇਸ਼ਾ ਰਹਿਣਗੇ, ਕਿਉਂਕਿ ਸੱਚ ਤੇ ਪਾਪੀਆਂ ਦਾ ਹਮਲਾ ਰਹਿੰਦਾ ਹੈ। ਬਟ ਵੀ ਹੈਵ ਟੂ ਗੋ ਔਨ। ਇਹ ਕਾਫਲਾ ਅਸੀਂ ਵੱਡਾ ਕਰਨਾ ਹੈ, ਇਹਨੂੰ ਅਸੀਂ ਜਾਨਦਾਰ ਕਰਨਾ ਹੈ, ਅਸੀਂ ਇਕੱਠੇ ਹੋ ਕੇ ਬੈਠਣਾ, ਸਾਡੀ ਕੋਈ ਲੜਾਈ ਕਿਸੇ ਦੇ ਨਾਲ ਨਹੀਂ, ਠੀਕ ਹੈ, ਘਰਾਂ ਦੇ ਵਿੱਚ ਵੀ ਨਹੀਂ ਸਾਡੇ ਵਿਚਾਰ, ਔਰ ਵਿਚਾਰ ਇੱਕੋ ਹੋਣੇ ਵੀ ਨਹੀਂ ਚਾਹੀਦੇ। ਵਾਈ ਸ਼ੁੱਡ ਵੀ ਹੈਵ, ਫਿਰ ਕੀ ਹੈ ਜੇ ਵੱਖਰੇ ਵੱਖਰੇ ਨੇ ਤਾਂ ਇੱਕ ਦੂਜੇ ਨਾਲ। ਇਫ ਇਟ ਇਜ਼, ਇਫ ਇਟ ਨੀਡਸ ਅ ਕਰੇਜ ਟੂ ਸੇ ਸਮਥਿੰਗ, ਇਟ ਨੀਡਸ ਮੋਰ ਕਰੇਜ ਟੂ ਲਿਸਨ ਟੂ ਸਮਬਡੀ, ਐਂਡ ਵੀ ਹੈਵ ਟੂ ਲਿਸਨ ਟੂ ਈਚ ਅਦਰ। ਅਸੀਂ ਗੁਰੂ ਨੂੰ ਸੁਣਨਾ ਹੈ, ਗੁਰਸਿੱਖਾਂ ਨੂੰ ਸੁਣਨਾ ਹੈ, ਵੱਡਿਆਂ ਨੂੰ ਸੁਣਨਾ ਹੈ, ਆਪਣੇ ਵਿਦਵਾਨਾਂ ਦੀ ਇੱਜ਼ਤ ਕਰਨੀ ਹੈ, ਇਹਨਾਂ ਨੂੰ ਸਿਰ ਦੇ ਤਾਜ ਬਣਾ ਕੇ ਆਪਣੇ ਸਿਰ ਤੇ ਰੱਖਣਾ ਹੈ। ਅਸੀਂ ਪੁਰਾਣੇ ਸਿੱਖਾਂ ਵਰਗੇ ਉਹ ਸਿੱਖ ਨਹੀਂ ਸੀਗੇ, ਉਹ ਪਾਪੀ ਸੀ ਜਿਨ੍ਹਾਂ ਨੇ ਆਪਣੇ ਵਿਦਵਾਨਾਂ ਦੀ ਕਦਰ ਨਹੀਂ ਕੀਤੀ। ਅਸੀਂ ਕਰਨੀ ਹੈ ਜਿਉਂਦੇ ਜੀ, ਇਹਨਾਂ ਨੂੰ ਸਾਰੀ ਦੁਨੀਆਂ ਦੇ ਵਿੱਚ ਅਸੀਂ ਨਸ਼ਰ ਕਰਨਾ ਹੈ। ਇਹਨਾਂ ਤੋਂ ਸਿਆਣਾ ਸਾਡੇ ਕੋਲ ਕੋਈ ਨਹੀਂ, ਸਾਡੇ ਇਹਨਾਂ ਤੋਂ ਸਿਆਣਾ ਲਿਖਣ ਵਾਲਾ ਕੋਈ ਨਹੀਂ, ਸਾਡੇ ਇਹਨਾਂ ਤੋਂ ਸਿਆਣਾ ਗੱਲ ਕਰਨ ਵਾਲਾ ਕੋਈ ਨਹੀਂ। ਦੈਨ ਵੀ ਕੈਨ ਬੀ ਸਟਰੋਂਗਰ, ਦੈਨ ਵੀ ਕੈਨ ਬੀ ਪ੍ਰੈਕਟੀਕਲ। ਅਸੀਂ ਪ੍ਰੈਕਟੀਕਲ ਬਣੀਏ, ਅਸੀਂ ਗੱਲਾਂ ਦੇ ਬਹੁਤ ਕਰਦੇ ਹਾਂ, ਪਰ ਉਹਨਾਂ ਗੱਲਾਂ ਨੂੰ ਜੀਵਨ ਚ ਤੋਲ ਦੀਏ, ਰੋਜ਼ ਰਾਤ ਨੂੰ ਬਹਿ ਕੇ ਮੰਜੇ ਤੇ, ਅੱਜ ਮੈਂ ਸਤਿਗੁਰੂ ਤੇਰੀ ਸਿੱਖੀ ਤੇ ਪਹਿਰਾ ਦਿੱਤਾ ਕਿ ਨਹੀਂ। ਸੋ ਮੇਰੀਆਂ ਆਪ ਜੀ ਨੂੰ ਗੁਜ਼ਾਰਿਸ਼ ਹੈ, ਮੈਂ ਟਾਈਮ ਬਹੁਤ ਜ਼ਿਆਦਾ ਲੈ ਲਿਆ, ਉਹੀ ਟੀਚਰ ਵਾਲਾ ਹਾਲ, ਪਰ ਮੈਨੂੰ ਮਾਫ਼ ਕਰਿਓ। ਤੇ ਇੱਕ ਜਕਾਰਾ ਸਾਰੇ, ਮੈਂ ਇਹ ਤੁਹਾਨੂੰ ਇੱਕ ਪਲੈਕ ਵੀ ਦਿਖਾਉਣਾ ਸੀ ਜਿਹੜਾ ਅਸੀਂ ਬਣਾਇਆ ਆਪਣੇ, ਕਿਉਂਕਿ ਵੀ ਹੈਵ ਲੋਸਟ 1.2 million ਸਿੱਖਸ ਸਿੰਸ 84। ਉਹਦਾ ਅਸੀਂ ਪਲੈਕ ਬਣਾਇਆ, ਤੁਸੀਂ ਉਹਨੂੰ ਆਰਡਰ ਬੁੱਕ ਕਰ ਸਕਦੇ ਹੋ, ਵੀ ਆਊਟਸਾਈਡ ਵੀ ਕੈਨ ਸੈਂਡ ਯੂ ਵੇਅਰ ਯੂ ਆਰ, ਵੀ ਮੇਲ ਯੂ, ਸੋ ਦੈਟ ਯੂ ਕੈਨ ਪੁੱਟ ਇਨ ਯੋਰ ਬਿਜ਼ਨੈਸਿਸ, ਇਨ ਯੋਰ ਹੋਮਸ, ਇਨ ਗੁਰਦੁਆਰਾਸ, ਐਨੀਵੇਅਰ, ਸੋ ਦੈਟ ਪੀਪਲ ਨੋ ਕਿ ਇਹ ਜਿਹੜੀ ਕੌਮ ਹੈ, ਇੱਡੀ ਨਿੱਕੀ ਜੀ, ਇੰਨੇ ਬੰਦੇ ਆਪਣੇ ਜਵਾਨ ਬਜ਼ੁਰਗ ਬੱਚੇ ਗਵਾ ਕੇ ਇਹ ਅਜੇ ਵੀ ਜਿਉਂਦੀ ਹੈ। ਇਹ ਹੈਗੀ ਹੈ ਸਿੱਖ ਜੈਨੋਸਾਈਡ ਮੈਮੋਰੀਅਲ, ਵਿਚ ਇਜ਼ ਪੇਇੰਗ ਟ੍ਰਿਬਿਊਟ ਟੂ ਦਾ ਓਵਰ 1 million ਸਿੱਖ ਕਿਲਡ ਸੋ ਫਾਰ। ਇਹ ਸਰਦਾਰ ਸੰਗਤ ਸਿੰਘ ਦੀ ਬੁੱਕ ਚ ਲਿਖਿਆ, ਇਹ ਕੋਈ ਐਵੇਂ ਐਵੇਂ ਨਹੀਂ ਦਿੱਤੇ ਹੋਏ, ਵੀ ਹੈਵ ਫਿਗਰਸ ਫੋਰ ਐਵਰੀਥਿੰਗ। ਐਂਡ ਇਹ ਜਿਹੜੀ ਹੈਗੀ ਹੈ ਵੈਬਸਾਈਟ www.thirdsikhgenocide.org, ਯੂ ਕੈਨ ਗੋ ਦੇਅਰ, ਯੂ ਕੈਨ ਰੀਡ, ਯੂ ਕੈਨ ਆਲਸੋ ਸੀ ਅ ਡੀਵੀਡੀ ਦੈਟ ਵੀ ਹੈਵ ਮੇਡ, ਤੇ ਅਸੀਂ ਸਾਰੇ ਲੱਗੇ ਹੋਏ ਜਿੱਦਾਂ ਸਾਨੂੰ ਸਾਹਿਬ ਨੇ ਹੁਕਮ ਕੀਤਾ, ਐਡੀਆਂ ਐਡੀਆਂ ਸੋਹਣੀਆਂ ਸਾਨੂੰ ਉਹਨੇ ਕੰਮ ਬਖਸ਼ੇ ਹੋਏ ਨੇ, ਪੜ੍ਹਾਓ ਲਿਖਾਓ ਸਾਡੇ ਕੋਲ ਪੜ੍ਹਾਈ। ਔਰ ਇੱਕ ਚੀਜ਼ ਹੋਰ, ਕਦੇ ਵੀ ਇੱਕ ਬੋਲੀ ਦੇ ਉੱਤੇ ਆਧਾਰਿਤ ਨਾ ਰਹੋ। ਸਾਡੇ ਸਤਿਗੁਰੂ ਨੇ ਕਿੰਨੀਆਂ ਬੋਲੀਆਂ ਨੂੰ ਸਤਿਕਾਰ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਹਰ ਬੋਲੀ ਸਿੱਖੋ, ਪਰ ਸਭ ਤੋਂ ਉੱਤੇ ਪੰਜਾਬੀ ਗੁਰਮੁਖੀ, ਗੁਰਮੁਖੀ। ਸੋ ਅਸੀਂ ਇਹ ਚੀਜ਼ਾਂ ਸਾਰੀਆਂ ਕਰਨੀਆਂ ਨੇ ਜਾ ਕੇ, ਤੇ ਪਹਿਰਾ ਦੇਣਾ ਉਹਨਾਂ ਦੇ ਭੁੱਲਾ ਚੁੱਕਾ ਲਿਖੀ ਮਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।